ਸੜਕ ਹਾਦਸੇ ਦੇ ਵਿੱਚ ਤਿੰਨ ਜਿਗਰੀ ਦੋਸਤਾਂ ਦੀ ਜਾਨ ਚਲੀ ਗਈ ਹੈ। ਦੱਸ ਦਈਏ ਕਿ ਆਪਣੀ ਹੀ ਇੱਕ ਦੋਸਤ ਦੀ ਭੈਣ ਦੇ ਵਿਆਹ ਦੇ ਵਿੱਚ ਜਾਣ ਦੇ ਲਈ ਇਹ ਤਿੰਨੋਂ ਹੀ ਦੋਸਤ ਤਿਆਰੀ ਕਰ ਰਹੇ ਸੀ, ਕੱਪੜੇ ਖਰੀਦਣ ਦੇ ਲਈ ਗਏ ਹੋਏ ਸੀ ਤੇ ਰਸਤੇ ਦੇ ਵਿੱਚ ਜਿਸ ਦੀ ਭੈਣ ਦਾ ਵਿਆਹ ਸੀ ਉਹ ਮੁੰਡਾ ਵੀ ਉੱਥੇ ਪਹੁੰਚਦਾ ਤੇ ਢਾਬੇ ਦੇ ਉੱਤੇ ਇਹ ਪੰਜ ਜਣੇ ਇਕੱਠੇ ਹੋ ਕੇ ਪਹਿਲਾਂ ਤਾਂ ਖਾਣਾ ਖਾਂਦੇ ਨੇ ਤੇ ਫਿਰ ਉਸ ਤੋਂ ਬਾਅਦ ਦੇ ਵਿੱਚ ਇਹ ਤਿੰਨ ਦੋਸਤ ਇੱਕ ਕਾਰ ਦੇ ਵਿੱਚ ਸਵਾਰ ਹੋ ਕੇ ਜਦੋਂ ਵਾਪਸੀ ਕਰ ਰਹੇ ਹੁੰਦੇ ਨੇ ਘਰ ਦੇ ਲਈ ਤਾਂ ਰਾਹ ਦੇ ਵਿੱਚ ਕਿਹਾ ਜਾ ਰਿਹਾ ਕਿ ਇਹਨਾਂ ਦੀ ਗੱਡੀ ਬੇਕਾਬੂ ਹੋ ਕੇ ਜਾ ਕੇ ਸਿੱਧਾ ਹੀ ਦਰਖਤ ਦੇ ਨਾਲ ਟਕਰਾ ਜਾਂਦੀ ਹੈ, ਜਿਸ ਤੋਂ ਬਾਅਦ ਕਈ ਪਲਟੀਆਂ ਖਾਂਦੀ ਹੋਈ ਖੇਤਾਂ ਦੇ ਵਿੱਚ ਜਾ ਡਿੱਗਦੀ ਹੈ। ਹਾਲਾਂਕਿ ਮੌਕੇ ਦੇ ਉੱਤੇ ਰਾਹਗੀਰ ਇਕੱਠੇ ਹੁੰਦੇ ਨੇ ਤੇ ਜਦੋਂ ਇਹਨਾਂ ਨੂੰ ਕੱਢਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਨੇ ਪਰ ਕਾਰ ਜੋ ਹੈ ਸਾਰੇ ਪਾਸੇ ਤੋਂ ਇਕੱਠੀ ਹੋ ਜਾਂਦੀ ਹੈ, ਜਿਸ ਦੇ ਕਾਰਨ ਕਾਰ ਦੀ ਛੱਤ ਨੂੰ ਕੱਟ ਕੇ ਇਹਨਾਂ ਤਿੰਨਾਂ ਨੂੰ ਬਾਹਰ ਕੱਢਿਆ ਜਾਂਦਾ ਤੇ ਜਦੋਂ ਹਸਪਤਾਲ ਲੈ ਕੇ ਜਾਇਆ ਜਾਂਦਾ ਤਾਂ ਉੱਥੇ ਤਿੰਨਾਂ ਨੂੰ ਹੀ ਮ੍ਰਿਤਕ ਐਲਾਨ ਦਿੱਤਾ ਜਾਂਦਾ ਹੈ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਨੂੰ ਇਸ ਦੀ ਸੂਚਨਾ ਦਿੱਤੀ ਗਈ। ਤਾਂ ਦੱਸ ਦਈਏ ਕਿ ਤਿੰਨ ਜਿਗਰੀ ਦੋਸਤਾਂ ਦੀ ਇਕੱਠੇ ਹੀ ਜਾਨ ਚਲੀ ਗਈ ਹੈ। ਅੱਗੇ ਆਪਣੇ ਇੱਕ ਦੋਸਤ ਦੀ ਭੈਣ ਦੇ ਵਿਆਹ ਦੇ ਵਿੱਚ ਜਾਣ ਦੇ ਲਈ ਇਹਨਾਂ ਦੇ ਵੱਲੋਂ ਤਿਆਰੀ ਕੀਤੀ ਜਾ ਰਹੀ ਸੀ। ਰਸਤੇ ਦੇ ਵਿੱਚ ਉਸ ਦੋਸਤ ਨੂੰ ਇਹ ਮਿਲ ਕੇ ਵੀ ਆਏ, ਇਕੱਠੇ ਖਾਣਾ ਖਾਧਾ ਪਰ ਰਾਹ ਦੇ ਵਿੱਚ ਕਿਹਾ ਜਾ ਰਿਹਾ ਕਿ ਭਿਆਨਕ ਹਾਦਸਾ ਵਾਪਰ ਗਿਆ। ਹਾਲਾਂਕਿ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਤਾਂ ਖਬਰ ਹਾਂਸੀ ਤੋਂ ਸਾਹਮਣੇ ਆਈ ਹੈ ਜਿੱਥੇ ਕਿ ਤਿੰਨ ਜਿਗਰੀ ਦੋਸਤਾਂ ਦੀ ਇਕੱਠੇ ਹੀ ਜਾਨ ਚਲੀ ਗਈ ਹੈ। ਹਾਲਾਂਕਿ ਤਿੰਨਾਂ ਦੀ ਕਿਹਾ ਜਾ ਰਿਹਾ ਕਿ ਆਪਸ ਦੇ ਵਿੱਚ ਇੰਨੀ ਬਣਦੀ ਸੀ ਕਿ ਤਿੰਨੋਂ ਇੱਕ ਦੂਜੇ ਬਿਨਾਂ ਨਹੀਂ ਸੀ ਰਹਿੰਦੇ ਤੇ ਹੁਣ ਤਿੰਨਾਂ ਦੀ ਹੀ ਇਕੱਠੇ ਮੌਤ ਹੋ ਗਈ ਹੈ। ਤਾਂ ਬੇਹੱਦ ਹੀ ਮੰਦਭਾਗੀ ਖਬਰ ਸਾਹਮਣੇ ਆਈ ਹੈ ਹਰਿਆਣਾ ਦੇ ਹਾਂਸੀ ਤੋਂ, ਜਿੱਥੇ ਕਿ ਤਿੰਨ ਜਿਗਰੀ ਦੋਸਤਾਂ ਦੀ ਸੜਕ ਦੁਰਘਟਨਾ ਦੇ ਵਿੱਚ ਮੌਤ ਹੋ ਗਈ ਹੈ। ਫੋਨ ਕੀਆ ਥਾ ਕਿ ਵੀ ਇਸ ਤਰ੍ਹਾਂ ਗੰਗਨਖੇੜੀ ਰੋਡ ਪੇ ਔਰ ਨਾਨੰਦ ਕੇ ਬੀਚ ਮੇ ਕੋਈ ਕਾਰ ਕਾ ਐਕਸੀਡੈਂਟ ਹੋਇਆ ਸੀ ਜਿਸਮੇ 3% ਥੇ ਵੀ ਇੰਜਰਡ ਆਏ ਜੀ ਔਰ ਹਮ ਮੌਕਾ ਪੇ ਪਹੁੰਚੇ ਤੋ ਇੰਜਰਡ ਯਹਾਂ ਸੇ ਜਾ ਚੁਕੇ ਸੀ ਕਿਸੀ ਪ੍ਰਾਈਵੇਟ ਗਾਡੀ ਕੀ ਮਦਦ ਸੇ ਔਰ ਉਨਕੇ ਟੈਲੀਫੋਨ ਵਗੈਰਾ ਮਿਲੇ ਹੈ ਕੁਛ ਡਾਕੂਮੈਂਟ ਮਿਲੇ ਰਾਖੀ ਸ਼ਾਹਪੁਰ ਕੇ ਰਹਿਣੇ ਵਾਲੇ ਥੇ ਔਰ ਹਮੇ ਉਨ ਚੌਕੀ ਮੈਂ ਫੋਨ ਕਰ ਦਿਆ ਇਨਫੋਰਮੇਸ਼ਨ ਦੇ ਦੀ ਘਰ ਵਾਲੋ ਕੋ ਸੂਚਨਾ ਦੇ ਦੀ ਔਰ ਦੇਖਾ ਤੋ ਯੇ ਗਾਡੀ ਔਰ ਸਪੀਡ ਥੀ ਔਰ ਡਿਸਬੈਲੈਂਸ ਹੋ ਕੇ ਪੇੜ ਮੇ ਟਕਰਾ ਗਈ ਹੈ।